देखो गाइस तुसी मैं बाहों लग गया सीगा ते बस मैं वाही जाना गा ते टार देखो किवें पैंदा इहदा। ते गाइस मेरे नाल पता की होया, मैं उत्थों तवियां उरे तक ही लैके आया। देखो तुसी इहदा की हाल करता, मैं बद भजा लिया थोड़ा जिहा, देखो इहदा हाल की करता। ते वेलकम आ गाइस तुहाडा सारिआं दा अपने एक होर नवें व्लॉग दे विच। ते हुण असीं चले सीगे खेत, मैं हुणे हुणे आया सीगा स्कूलों। देखो तुम पहला गुरी बीरा चलाते थे, मैं आपकी होडी उरे रख लेना, जे ठंड लगी तो पा लाँगे। आप बाहन जाना गा ट्राली कढ़ के, फिर मैं पा के लैके आना। तो है ना मैंने हुणी हुणी एक चीज़ दिसी, आ देखो तुम शीशा जिहड़ा पिछले तो पिछले व्लॉग च टुट गया सीगा। बाकी गेट खोल दिया गुरी बीरा, ट्रैक्टर अंदर करते हैं। गाइज आप गुरी के घर आ गए सीगे, तो ट्राली आप कढ़ा है, हुण आप तवियां पाउने आ। तो तवियां भाई किन्ने किन्ने दियां ने गियां? ये तो 16 तवियां ने गियां, तो 55 हॉर्स पावर अगर आप पाउनियां ने गियां। तो देखांगे की परफॉर्मेंस दिंदा गा ट्रैक्टर। ये आ तेल बहुत खांदा गा, इहदी पंप की सैटिंग करा के लियावांगे आपां। तो चलो फिर लवे लाउने आ, माई गुली लभण गया गा। तो चलो फिर तवियां पाउने आ। तो गाइज मैं तो इत्थे खड़ा गा, तो गुरी वीरा गुली लैण गया, इहनूं मुड़िया हैगा, पता नहीं कितना टाइम लाऊ। देखो मैं पूरा परफेक्ट करके लाता, बस ड्राइवर थोड़ा हिलाना पूगा। देखो ते इतों की गुली पैजूगी, ते बाकी जो लैके आउंदे फिर पा लांगे। मैं परफेक्ट करके आपके हिसाब ना पूरा वधिया लाता, मसे ही मुड़िया बई। ते बई गुली तो लिया, जमा नवी कढ़ के लिया। देखो तुसी ते अज इहनूं धूफ देनी आ, आपां इह बिंगी टेढ़ी कर देनी अज क्योंकि ये गुलियां ना जिहड़ियां नेगियां बिंगे टेढ़िया हो जांदियां ने, क्योंकि जदों आपां आलू वाले बाहां चबाउणा गा उच्चा नीवां बहुत हुंदा, बुड़कदियां बहुत ने तवियां। तो असं थोड़ा जहा ट्रैक्टर थोड़ा जहा रेस भी वध दे के रखते हैं। किन्नी खोलने ने बई? थोड़ियां खोलनिया ने ना, आप थोड़ियां खोलनिया नहीं गियां क्योंकि बेलां ही बढ़निया ने बस ना, आप बेलां बढ़निया नहीं गियां करके। जे फिर नहीं जे आप बालियां खोल लिया फिर डूंगे जाएगी, फिर बेलां चंगी तरह ने बढ़िया जानी, गल नहीं बननी। चलो फिर चल देंगे, तो खिंच दिए करा, लैट्स गो। तो गुरी वीरा अपने नाल जाओ, तवियां खिला के आऊगा, फिर उस तो बाद मैं ही बोना गा। फिर तो किने आना मेरे लवे, है ना? फिर तो मैं छट जाना इन्होंने, बस मैं बाही जाना है ना। चलो फिर चल देंगे नाले, है जी मैं का मैं दे के बद फिर बैठा रहना गा। एक बड़ा जाने की यह बुड़कता तो है, जो ये चौड़े चुड़े टायर पवावे ना फिर सराओ। तो गाइज अभी खेत आ गए सीगे, तो हूँ बस आप बाहन लग देंगे, पहला तवियां खोलते हैं, पहला तो ये टायर लाने। तुम ये बिंगिया बुंगिया हुई पे सारिया गुलियां वगैरह बई यार, होर चक थोड़ा जहा मैं निकले। चलो छड़ दो करा, ये स्परिंग वाग जाती है। गाइस टायर आप चकते हूँ तवियां खोल देंगे, तो पुरानिया तवियां नहीं है अपने लवे तो यह। तो ये गुरी बाई कहने पा ला इत के पैजू वह गुली, ओहो पैगी बैक गुली। चलो हूँ आप करते हैं स्टार्ट, तो गुरी वीरा वीडियो बनाऊ। तवियां सैट ने गियां बस, तो चलो हम बाहन ला देंगे। तो यह देखो तुम आप घट ही खोलिया नहीं गियां क्योंकि आप बेलां बढ़निया नहीं गियां। हाँ पहला लंबे लोट ही एनू बोने, पहला ऐस लोट फिर ऐस लोट फिर ऐस लोट फिर देखांगे, तीजी बार बोना पिया ठीक आ। पहला छोटा लोट केड़ा होया आ खत्ते दा, ये छोटा लोट ठीक आ। चलो गाइज मैं बाहन ला दाँगा हूँ, गाइज मैं तो बाहन लगे हुआ, मैं दूजा गेयर ला लिया, दूजे गेयर च RPM स्लो कर ले हूँ, आराम ना तुरता गा देखो जी, लोड नहीं लैंदा। तो बाकी रौनक मेला देखो कि लगे हुआ अपने खत्ते च, सारे जने जाने की आलू चुगन आए हुए है। वैसे आलू तो मेला तो बढ़े गए होने क्योंकि तवियां ना बहुने ना, आप पिछे तुम देख सकते हो धूड़
ਧੂੜਾਂ ਉੜਦੀਆਂ ਨੇ ਮੇਰੇ ਵੀਰੋ ਧੂੜਾਂ ਤੇ ਇੱਕ ਹੁਣ ਮੈਂ ਆਰਪੀਐਮ ਰੱਖਿਆ ਹੋਇਆ ਦੇਖ ਲਓ ਤੁਸੀਂ ਤੇ 2000 ਤੋਂ ਥੱਲੇ ਥੱਲੇ ਹੀ ਆ ਬਸ ਇੰਨੇ ਕੁ ਆਰਪੀਐਮ ਤੇ ਚਲਾਉਂਦੇ ਹਾਂਗੇ ਆਪਾਂ ਤਵੀਆਂ ਤੇ ਬਾਕੀ ਮੈਂ ਰਾਹੁਲ ਭੁੱਲ ਗਿਆ ਸੀਗਾ ਗੱਲਾਂ ਕਰਦਾ ਕਰਦਾ ਮੈਂ ਰਾਹੁਲ ਹੀ ਭੁੱਲ ਗਿਆ ਚਲੋ ਓਕੇ ਜੀ ਫਿਰ ਬਾਅਦ ਚੋਂ ਮਿਲਦੇ ਹਾਂ ਐਂ ਤਾਂ ਮੈਂ ਤੋਂ ਪਾਹਿਆ ਨਹੀਂ ਆਉਣਾ ਮੈਂ ਰਾਹੁਲ ਹੀ ਭੁੱਲ ਗਿਆ ਸੀਗਾ ਤੇ ਗਾਈਜ਼ ਹੁਣ ਮੈਂ ਦੋਹਰ ਕਰਨ ਲੱਗ ਗਿਆ ਤੇ ਉੱਧਰਲੀ ਜਿਹੜੀ ਰਾਹਲ ਆ ਨਾ ਦਿਖਾਉਣ ਵਾਲੀ ਹੈਗੀ ਬਾਹਲੀ ਜਾਣੀ ਕਿ ਜਮਾਂ ਸਿੱਧੀ ਆ ਜਮਾਂ ਸਿੱਧੀ ਤੁਹਾਨੂੰ ਮੈਂ ਦਿਖਾਉਣਾ ਗਾ ਰੁਕ ਜਾਓ ਇਹ ਆਹ ਦੇਖੋ ਹੈਗੀ ਨਾ ਜਮਾਂ ਸਿੱਧੀ ਗਜ ਵਰਗੀ ਜਿਵੇਂ ਮਿਣਕੇ ਕੱਢੀ ਹੁੰਦੀ ਆ ਕਿਸੇ ਨੇ ਤੇ ਦੇਖੋ ਤੁਸੀਂ ਬਾਕੀ ਮੈਂ ਤਿੰਨ ਗੇੜਿਆਂ ਦੀ ਰਾਹਲ ਵਗਲਦਾ ਉਹਨਾਂ ਵਿੱਚ ਦੀ ਉੱਤੋਂ ਦੀ ਤਿੰਨ ਆ ਜਾਂਦੇ ਆ ਵਿੱਚ ਤਿੰਨ ਆ ਜਾਂਦੇ ਆ ਤੇ ਇੱਦਾਂ ਹੀ ਮੈਂ ਵਾਹੀ ਜਾਂਦਾ ਗਾ ਐਸ ਰੋਡ ਪਹਿਲਾਂ ਵਾਹਿਆ ਹੁਣ ਐਸ ਰੋਡ ਪਾਉਣ ਲੱਗਿਆ ਗਾ ਮੈਂ ਤੇ ਬਸ ਰੇਸ ਦੇਖੋ ਤੁਸੀਂ ਰੇਸ ਘਟਾ ਦਿੰਦੇ ਆ ਅਤੇ ਮੈਂ ਪਰਮਿੰਦਰ ਨੂੰ ਫੋਨ ਲਾਇਆ ਸੀਗਾ ਮੈਂ ਕਿਹਾ ਯਾਰ ਰੀਲ ਬਣਾਈਏ ਪਿੱਛੇ ਉਹ ਧੂੜ ਜੀ ਵਾਲੀ ਉੜਦੀ ਸੀਗੀ ਜਦੋਂ ਨਾ ਮਤਲਬ ਤੇ ਭਜਾਉਂਦੇ ਆ ਅਤੇ ਮੈਂ ਕਿਹਾ ਆ ਜਾ ਫਿਰ ਵੀ ਹੈ ਨਾ ਉਹ ਰੀਲ ਬਣਾਵਾਂਗੇ ਘੈਂਟ ਜੀ ਅਤੇ ਤੁਹਾਨੂੰ ਉਹ ਦੇਖਣ ਨੂੰ ਮਿਲੂਗੀ ਆਪਣੇ ਆਪ ਇੰਸਟਾਗ੍ਰਾਮ 'ਤੇ ਉੱਥੇ ਜਾ ਕੇ ਫੋਲੋ ਕਰ ਲਿਓ ਆਈ ਡੀ ਹੈਗੀ ਨੂਰ ਉੱਪਰ 3600 ਅਤੇ ਬਾਕੀ ਚਲੋ ਮੈਂ ਤਾਂ ਕਰਦਾ ਆਪਣਾ ਸਟਾਰਟ ਅਤੇ ਉਹਨੂੰ ਮੈਂ ਦੁਬਾਰੇ ਫੋਨ ਲਾਉਣਾ ਖਾਸਾ ਟਾਈਮ ਹੋ ਗਿਆ ਫੋਨ ਕਰੇ ਨੂੰ ਅਤੇ ਗਾਈਜ਼ ਹੁਣ ਮੈਂ ਥੋੜ੍ਹਾ ਜਿਹਾ ਰੁਕਿਆ ਸੀਗਾ ਅਤੇ ਰਾਹਲਾਂ ਦੇਖੋ ਤੁਸੀਂ ਜਾਂਦੀ ਆ ਨਾ ਸਿੱਧੀ ਗਾਜ ਵਾਂਗੂ ਜਿਵੇਂ ਮਿਣ ਕੇ ਕੱਢੀ ਹੁੰਦੀ ਆ ਅਤੇ ਬਾਕੀ ਹੈ ਨਾ ਹੁਣ ਮੈਂ ਰੀਲਾਂ ਰੂਲਾਂ ਸ਼ੂਟ ਕਰਦੇ ਸੀ ਆ ਗਿਆ ਵਲੌਗਰ ਆਪਣਾ ਇੱਕ ਹੋਰ ਕਹਿੰਦੇ ਮੇਰੇ ਵੀਡੀਓ ਤੇ ਮਿੱਤਰੋ ਦੇਖੋ ਮੁੰਡਾ ਰਾਹਲਾਂ ਬਹੁਤ ਸਿੱਧੀਆਂ ਕੱਢ ਰਿਹਾ ਹੈਗਾ ਗਾਈਜ਼ ਮੈਂ ਤੇਹਰ ਕਰਨ ਲੱਗਿਆ ਹੋਇਆ ਗਾ ਇਹਨੂੰ ਅਤੇ ਤੇਹਰ ਵੀ ਬਸ ਆਉਣ ਵਾਲੀ ਹੈਗੀ ਬਸ ਆ 4 ਕੁ ਗੇੜੇ ਰਹਿ ਗਏ ਅਤੇ 3 ਵਾਰ ਵਾਧੀ ਦੇਖੋ ਤੁਸੀਂ ਜ਼ਮੀਨ ਬਾਅਦ 'ਚੋਂ ਮੈਂ ਉੱਤਰ ਕੇ ਦਿਖਾਊਂਗਾ ਅਤੇ ਬਹੁਤ ਵਧੀਆ ਬਣ ਗਈ ਜ਼ਮੀਨ 3 ਵਾਰ ਵਾਧੀ ਤਵੀਆਂ ਨਾਲ ਅਤੇ ਇਸ ਤੋਂ ਬਾਅਦ ਸਾਗਾ ਮਾਰ ਕੇ ਮੇਲਾ ਦਾ ਹਾਲ ਫੇਰਨੇ ਹੋਣਗੇ ਸ਼ਾਇਦ ਪੱਕਾ ਨਹੀਂ ਪਤਾ ਸ਼ਾਇਦ ਹਾਲੀ ਫੇਰਨੇ ਹੈਗੇ ਅਤੇ ਬਾਕੀ ਬਸ ਹੁਣ ਵਾਹੀ ਜਾਂਦੇ ਹੈਗੇ ਆਹ ਰਹਿ ਗਿਆ ਇੰਨਾ ਏਰੀਆ ਦੇਖੋ ਜੀ ਤੇ ਗਾਈਜ਼ ਆਪਾਂ ਬਾਹ ਹਟੇ ਤੇ 3 ਵਾਰ ਵਾਧੀ ਜ਼ਮੀਨ ਤੁਸੀਂ ਇੱਕ ਵਾਰ ਚੈੱਕ ਕਰੋ ਤੇ ਮੈਂ ਤੁਹਾਨੂੰ ਦਿਖਾਉਣਾ ਦੇਖੋ ਜਾਣੀ ਕਿ ਬੇਲਾਂ ਬੁੱਲਾਂ ਦਾ ਨਾਮੋ ਨਿਸ਼ਾਨ ਹੀ ਮਿਟਾ ਦਾ ਹੈ ਨਾ ਜੀ ਤੇ ਹੁਣ ਅਸੀਂ ਬਾਹਾਂਗੇ ਹਲਾਂ ਨਾਲ ਤੇ ਹਲਾਂ ਨਾਲ ਬਹੁਤੇ ਬਹੁਤੇ ਸਾਨੂੰ ਹੋ ਜਾਣਾ ਹਨੇਰਾ ਤੇ ਅਸੀਂ ਇਹਦੇ ਮਗਰ ਪਾਉਣੇ ਆ 11 ਹਲ ਕਿਉਂਕਿ ਆਪਾਂ ਲਾਉਣੇ ਆ ਡੂੰਘੇ 13 ਹਲ ਡੂੰਘੇ ਜਾਣੇ ਨਹੀਂ ਇਸ ਕਰਕੇ ਅਸੀਂ ਹੁਣ 11 ਹਲਾਂ ਨਾਲ ਬਾਹਾਂਗੇ ਅਤੇ ਬਾਕੀ ਉਹ ਖੜਾ ਆਪਣਾ ਦੂਜਾ ਟਰੈਕਟਰ ਦੇਖੋ ਤੁਸੀਂ ਅਤੇ ਉਹਦੇ ਮਗਰ ਸਾਗਾ ਪਾਉਣਾ ਜੀ ਉਹ ਤਾਂ ਮੇਲਾ ਜਮ੍ਹਾਂ ਤੇਲ ਨਹੀਂ ਖਾਣਾ ਉਹਨੇ ਕਿਉਂਕਿ ਉਹਨੇ ਅੰਡਰਲੋਡ ਚੱਲਣਾ ਗਾ ਘੱਟ ਖਾਊਗਾ ਕਿਉਂਕਿ ਉਹ ਰੋਡ 'ਤੇ ਵੀ ਉਹਨੇ ਹੀ ਖਾਂਦਾ ਗਾ ਤਾਂ ਕਰਕੇ ਘੱਟ ਖਾਊਗਾ ਬਟ ਜਦੋਂ ਲੋਡ 'ਤੇ ਆਹ ਚੱਲਦਾ ਗਾ ਇਹ ਟੈਂਕੀ ਟੈਂਕੀ ਤਾਂ ਨਹੀਂ ਖਾਧੀ ਇਹਨੇ ਅੱਧੀ ਟੈਂਕੀ ਖਾ ਗਿਆ ਆਹ ਤੇਹਰ ਵਾਏ ਬਾਈ ਕਿੰਨੇ ਵਿਘੇ ਨੇਗੇ ਇਹ 10 ਵਿਘੇ ਥਾਂ ਅਸੀਂ 3 ਵਾਰ ਵਾਹਤਾ ਅਤੇ ਅੱਧੀ ਟੈਂਕੀ ਖਾਧੀ ਹੈ ਇਹਨੇ ਅਤੇ ਅੱਧੀ ਟੈਂਕੀ ਇਹਦੇ ਕਿੰਨੇ ਕੁ ਲੀਟਰ ਹੋਊਗਾ ਮੇਲਾ ਦਾ 25-30 ਲੀਟਰ ਹੋਊਗਾ ਨਾ 24-25 ਕੁ ਲੀਟਰ ਹੋਊਗਾ ਇਹਦੇ 20-25 ਕੁ ਲੀਟਰ ਤੇਲ ਖਾ ਚੁੱਕਿਆ ਗਾ ਇਹ 3 ਅਤੇ ਹਰ ਪਾਉਣ ਨੂੰ ਉਹ ਵੀ 10 ਵਿਘੇ ਥੋਂ ਇਹ ਥੋੜ੍ਹਾ ਜਿਹਾ ਤੇਲ ਵੱਧ ਖਾਂਦਾ ਫਿਰ ਵੀ ਜਾਣੀ ਕਿ ਆਪਾਂ ਇਹਦੀ ਐਵਰੇਜ ਕੱਢੀ ਅੱਜ ਹੈ ਐਂ ਤਾਂ ਵਿੱਚ ਹੈਗਾ ਵੀ ਆ ਐਂ ਤਾਂ ਤੁਸੀਂ ਦੇਖ ਸਕਦੇ ਹੋ ਸਿਰਫ ਸੂਈ ਲਾਲ 'ਚ ਹੀ ਗਈ ਆ ਦੇਖੋ ਸੂਈ ਸਿਰਫ ਲਾਲ 'ਚ ਹੀ ਗਈ ਹੈਗੀ ਅਤੇ ਐਂ ਤਾਂ ਹਜੇ 'ਚ ਹੋਊਗਾ ਘੱਟੋ ਘੱਟ 10 ਲੀਟਰ ਹੈ ਨਾ ਘੱਟੋ ਘੱਟ 10 ਲੀਟਰ ਤੇਲ 'ਚ ਹੈਗਾ ਇੱਕ ਵਾਰ ਹੋਰ ਵਾਧੂਗਾ ਇਹ ਇੱਕ ਵਾਰ ਹੋਰ ਵਾਧੂ ਜੇ ਵਾਹੁਣਾ ਹੋਵੇ ਬਟ ਹੁਣ ਆਪਾਂ ਹਲ ਪਾਉਣੇ ਆਗੇ ਅਤੇ ਮੈਂ ਹੁਣ ਟਰੈਕਟਰ ਨਾ ਠੰਡਾ ਕਰਦਾ ਸੀਗਾ ਅਤੇ 1-2 ਗਰੀਲਾਂ ਬਣਾ ਲਈਏ ਗਾਈ ਜਿੰਨਾ ਚਿਰ ਆਪਣਾ ਟਰੈਕਟਰ ਠੰਡਾ ਹੁੰਦਾ ਹੈਗਾ ਆਪਾਂ ਇਹਨੂੰ ਲੈ ਕੇ ਚੱਲਦੇ ਹਾਂਗੇ ਇਹਦੇ ਮਗਰ ਸਾਗਾ ਪਾਇਆ ਹੋਇਆ ਹੈਗਾ ਇਹ 'ਤੇ ਬੋਰੀਆਂ ਵਗੈਰਾ ਰੱਖਦੇ ਹਾਂ ਅਤੇ ਕਿਉਂਕਿ ਹੁਣ ਮਤਲਬ ਤਵੀਆਂ ਨਾਲ ਵਾਹਿਆ ਹੋਇਆ ਨਾ ਫਿਰ ਨਹੀਂ ਸਹੀ ਨਹੀਂ ਲੱਗਦਾ ਅਤੇ ਹੁਣ ਆਪਾਂ ਚੱਲਦੇ ਹਾਂ ਇਹਨੂੰ ਲੈ ਕੇ ਇਹ ਇੱਧਰਲਾ ਗੇੜ ਤਾਂ ਨਿਊਟਰਲ ਹੀ ਹੈ ਸੋਰੀ ਨਿਊਟਰਲ ਦੇਖੋ ਐਡਾ ਵੱਡਾ ਸਾਈਨ ਆਉਂਦਾ ਇਹ ਕਰਦਾ ਸਟਾਰਟ ਮੈਂ ਲਓ ਜੀ ਚਲੋ ਫਿਰ ਚੱਲਦੇ ਹਾਂ ਸਾਗਾ ਲੈ ਕੇ
ਉਰੀ ਲਾ ਲਾ ਸਾਗਾ ਪਲਟ ਜੂ ਨਾ ਉਧਰ ਦੀ ਲੈ ਕੇ ਆਉਣਾ ਉਰੋ ਤਾਂ ਸਾਗਾ ਪਲਟ ਜੂਗਾ ਲਓ ਵੀ ਗਾਇਸ ਟਰੈਕਟਰ ਚੈੱਕ ਕਰੋ ਤੁਸੀਂ ਸਿਰਾ ਹੋਇਆ ਪਿਆ ਜਿਵੇਂ ਮੈਂ ਹਰੇਕ ਵਾਰ ਕਹਿੰਦਾ ਹੁੰਦਾ ਬਸ ਟਾਇਰਾਂ ਦੀ ਕਮੀ ਆ ਇਹਨੂੰ ਤਾਂ ਆਪਾਂ ਬੰਦ ਹੀ ਕਰ ਦਿੰਦੇ ਹਾਂ ਉਹ ਆਪਣਾ ਸਟਾਰਟ ਹੀ ਆ ਗਰਮ ਆ ਨਾ ਠੰਡਾ ਹੋ ਜੂਗਾ ਦੇਖੀਏ ਕਿੰਨਾ ਗਰਮ ਆ ਇਹਦੀ ਸੂਈ ਤਾਂ ਉਰੇ ਕੀ ਹੁੰਦੀ ਆ ਨੋਰਮਲ ਇੱਥੇ ਕੀ ਰਹਿੰਦੀ ਆ ਇਹਦੀ ਸੂਈ ਹਮੇਸ਼ਾ ਅਤੇ ਬਾਕੀ ਬੋਰੀਆਂ ਰੱਖਦੇ ਹਾਂ ਫਿਰ ਫੇਰਦੇ ਹਾਂ ਸਾਕਾ ਇਹਨੂੰ ਸਟਾਰਟ ਹੋਏ ਨੂੰ ਹੁਣ ਖਾਸਾ ਟਾਈਮ ਹੋ ਗਿਆ ਅਤੇ ਹੁਣ ਇਹਨੂੰ ਬੰਦ ਕਰ ਦਿੰਦੇ ਹਾਂ ਬਹੁਤ ਠੰਡਾ ਹੋ ਗਿਆ ਇਹ ਲਟਰ ਲੁਟਰ ਤਾਂ ਚੱਲੀ ਜਾਣ ਤਾਂ ਬੈਟਰੀ ਇਹਦੀ 100 ਐਮਪੀਅਰ ਦੀ ਆ ਕੁਛ ਨਹੀਂ ਹੁੰਦਾ ਉਹਨੂੰ ਵੈਸੇ ਇਹਦੀ ਕੰਪਨੀ ਫਿਟਡ ਜਿਹੜੀ ਸੀ ਉਹ 80 ਐਮਪੀਅਰ ਦੀ ਆਉਂਦੀ ਆ ਅਤੇ ਗਾਇਸ ਹੁਣ ਅਸੀਂ ਕਰ ਲਏ ਤਵੀਆਂ ਇਕੱਠੀਆਂ ਅਤੇ ਉਹਦਾ ਕਰੀ ਜਾਂਦੇ ਇੱਧਰ ਆਪਣਾ ਦੂਜਾ ਟਰੈਕਟਰ ਵੀ ਆ ਗਿਆ ਦੇਖ ਲਓ ਸਾਗੇ ਦਾ ਇੱਕ ਗੇੜਾ ਲੈ ਕੇ ਆ ਗਿਆ ਅਤੇ ਅਸੀਂ ਤਵੀਆਂ ਨੇ ਇਕੱਠੀਆਂ ਕਰੀਆਂ ਟਾਈਮ ਲਾਤਾ ਗਿਆ ਇਹਨੂੰ ਬੈਕਰ ਹੋਰ ਬੈਕ ਚੱਕਾਂ ਲੈ ਲੈਂਦੀ ਆ ਅਤੇ ਮੁੰਡੇ ਤਵੀਆਂ ਤਾਂ ਆਪਾਂ ਅਤੇ ਗਾਇਸ ਮੇਰੇ ਨਾਲ ਪਤਾ ਕੀ ਹੋਇਆ ਮੈਂ ਉੱਥੋਂ ਤਵੀਆਂ ਉਰੇ ਤੱਕ ਹੀ ਲੈ ਕੇ ਆਇਆ ਅਤੇ ਇਹਦਾ ਟਾਇਰਾਂ ਵਾਲੀ ਜਿਹੜੀ ਗੁੱਲੀ ਸੀਗੀ ਦੇਖੋ ਤੁਸੀਂ ਇਹਦਾ ਕੀ ਹਾਲ ਕਰਤਾ ਮੈਂ ਵੱਧ ਭਜਾ ਲਿਆ ਥੋੜ੍ਹਾ ਜਿਹਾ ਦੇਖੋ ਇਹਦਾ ਹਾਲ ਕੀ ਕਰਤਾ ਇਹਨੂੰ ਬਿੰਗੀ ਜੀ ਕਰਕੇ ਕੁਛ ਹੋਰ ਹੀ ਬਣਾਤਾ ਇਹਦਾ ਅਤੇ ਟਾਇਰ ਹੁਣ ਲੈ ਗਏ ਹੁਣ ਮੈਂ ਇਹਨੂੰ ਕੋਠੇ ਵਾਲਾ ਵੀ ਕੱਢ ਦੇਣਾ ਇਹਨੂੰ ਤੜਕੇ ਦੇਖਾਂਗੇ ਆਹ ਗੁੱਲੀ ਮੈਂ ਰੱਖ ਲੈਣਾ ਬਾਹਲਾ ਬੁਰਾ ਹਾਲ ਕਰਤਾ ਇਹਦਾ ਵਿਚਾਰੀ ਦਾ ਅਤੇ ਗਾਇਸ ਹੁਣ ਮੈਂ ਗੁਰੀ ਕੇ ਘਰੇ ਆ ਚੁੱਕਿਆ ਗਾ ਇੱਥੇ ਹੁਣ ਅਸੀਂ ਤੇਲ ਪਾਉਣ ਲੱਗਿਆਂ ਇਧਰਲੇ ਪਾਸੇ ਪੈਟਰੋਲ ਅਤੇ ਤੇਲ ਪਾਵਾਂਗੇ ਇਹਦੀ ਟੈਂਕੀ ਦੇਖ ਲਓ ਤੁਸੀਂ ਜਮ੍ਹਾਂ ਹੀ ਖਤਮ ਆ ਅਤੇ ਫੁੱਲ ਕਰਕੇ ਹੁਣ ਆਪਾਂ ਹਾਲਾ ਨਾ ਬਹਾਂਗੇ ਇਹਦੇ ਨਾਲ ਅਤੇ ਬਾਕੀ ਚਲੋ ਫਿਰ ਤੇਲ ਤੂਲ ਭਰਦੇ ਹਾਂ ਅਤੇ ਬਾਅਦ ਚੋਂ ਮਿਲਦੇ ਹਾਂ ਤੁਹਾਨੂੰ ਗਾਇਸ ਹੁਣ ਮੈਂ ਘਰੇ ਆਇਆ ਸੀਗਾ ਮੈਂ ਉਹ ਤੇਲ ਪਾਉਣ ਵਾਲੀ ਮਸ਼ੀਨ ਜੀ ਲੱਭ ਰਿਹਾ ਦੇਖੋ ਤੁਸੀਂ ਜੱਟਾਂ ਦੇ ਘਰੇ ਕਿੰਨਾ ਸਮਾਨ ਹੁੰਦਾ ਹੈ ਨਾ ਅਤੇ ਹੁਣ ਉਹ ਤੇਲ ਪਾਉਣ ਆਹ ਪਈ ਆ ਗਈ ਇਹ ਹੁਣ ਮੈਂ ਚੱਕ ਕੇ ਕਿਵੇਂ ਲੈ ਕੇ ਜਾਊਂ ਇਕੱਲਾ ਜਾਣਾ ਸਕੂਟਰੀ 'ਤੇ ਚਲੋ ਕਿਸੇ ਬੰਦੇ ਨੂੰ ਪੁੱਛ ਦਾਂਗਾ ਗੁਰੀ ਕੇ ਘਰੇ ਲੈ ਕੇ ਜਾਣੀ ਉਹਨਾਂ ਦੇ ਘਰੋਂ ਜਾਣੀ ਕਿ ਤੇਲ ਪਾਉਣਾ ਗਾ ਆਪਾਂ ਅਤੇ ਚਲੋ ਇਹਨੂੰ ਚੱਕ ਕੇ ਕਿਸੇ ਲੋਟ ਮੈਂ ਲੈ ਕੇ ਚੱਲਦਾ ਅਤੇ ਮੈਂ ਤੇਲ ਪਾਉਣ ਵਾਲੀ ਮਸ਼ੀਨ ਗੁਰੀ ਕੇ ਘਰੇ ਤਾਂ ਲਿਆ ਆ ਅਤੇ ਆਪਣਾ ਫੋਰਡ ਵੀ ਆ ਗਿਆ ਇੱਧਰ ਅਤੇ ਮੈਂ ਹੁਣ ਤੇਲ ਪਾਉਣ ਲੱਗਦਾ ਸੀ ਮੈਂ ਢੱਕਣ ਜਿਹਾ ਖੋਲਦਾ ਸੀਗਾ ਢੱਕਣ ਖੋਲ ਕੇ ਇਹਦੇ 'ਚ ਗੈਸ ਬਣੀ ਪਈ ਹੋਊਗੀ ਇਹਦੇ ਨਾਲ ਖੋਲਦਾ ਸੀ ਮੈਂ ਇੱਦਾਂ ਅਤੇ ਗਾਇਸ ਤੇਲ ਤਾਂ ਆਪਾਂ ਇੰਝ ਦੇਖ ਲਓ ਤੁਸੀਂ ਟੈਂਕੀ ਫੁੱਲ ਕਰ ਲਈ ਮੇਰੇ ਵੀਰਿਓ ਅਤੇ ਆਹ ਦੇਖੋ ਮੈਨੂੰ ਕੀ ਮਿਲ ਗਿਆ ਕੋਕ ਅਤੇ ਬਸ ਹੁਣ ਚੱਲਦੇ ਹਾਂਗੇ ਆਪਾਂ ਹਲ ਪਾਉਂਦੇ ਹਾਂ ਚਾਚਾ ਹਲ ਪਵਾ ਦੇਗਾ 11 ਹਲ ਪਵਾ ਦੇ ਯਾਰ ਮੇਰੇ ਨਾਲ ਚਾਚਾ ਹਲ ਪਵਾ ਦੂਗਾ ਅਤੇ ਫਿਰ ਆਪਾਂ ਚੱਲਦੇ ਹਾਂ ਅਤੇ ਪਾਉਂਦੇ ਹਾਂਗੇ ਅਤੇ ਮੇਰੀ ਡਿਊਟੀ ਲੱਗੀ ਹੋਈ ਆ ਪਾਉਣ 'ਤੇ ਮੈਂ ਪਾਉਂਗਾ ਅਤੇ ਗਾਇਸ ਹਲ ਤਾਂ ਆਪਾਂ ਪਾ ਲਏ ਅਤੇ ਹੁਣ ਆਪਾਂ ਚਲੋ ਚੱਲਦੇ ਹਾਂ ਅਤੇ ਪਾਉਂਦੇ ਹਾਂ ਤੇਲ ਵੀ ਦੇਖ ਲਓ ਤੁਸੀਂ ਅਤੇ ਬਾਕੀ ਮੈਂ 1 ਮਲਟੀਪਲ ਸ਼ੂਟ ਕਰ ਰਿਹਾ ਹਾਂ ਕਿਉਂਕਿ ਹੈ ਨਾ ਤੁਹਾਨੂੰ ਮੈਂ ਵਾਈਡ ਐਂਗਲ 'ਚ ਸ਼ੂਟ ਕਰਕੇ ਦਿਖਾਉਣਾ ਉਹ 'ਚ ਕਲੈਰਟੀ ਨਹੀਂ ਆਉਂਦੀ ਆਹ ਦੇਖੋ ਤੁਸੀਂ ਵਾਈਡ ਐਂਗਲ ਇਹਦੇ ਵਿੱਚ ਥੋੜ੍ਹਾ ਜਿਹਾ ਜਾਣ ਕੀ ਹੈ ਨਾ ਇੰਨਾ ਵਧੀਆ ਨਹੀਂ ਦਿੰਦਾ ਉਹਦੇ 'ਚ ਜ਼ਿਆਦਾ ਵਧੀਆ ਦਿੰਦਾ ਦੇਖੋ ਗਾਇਸ ਤੁਸੀਂ ਮੈਂ ਪਾਉਣ ਲੱਗ ਗਿਆ ਸੀਗਾ ਅਤੇ ਬਸ ਮੈਂ ਵਾਹੀ ਜਾਂਦਾ ਗਾ ਅਤੇ ਟਾਰ ਦੇਖੋ ਕਿਵੇਂ ਪੈਂਦਾ ਇਹਦਾ ਦੇਖੋ ਕਿਵੇਂ ਢਾਡ ਪੈਂਦਾ ਇਹਦਾ ਜ਼ੋਰ ਇਹਦਾ ਪੂਰਾ ਲੱਗ ਰਿਹਾ ਦੋਨੇ ਲੀਵਰ ਥੱਲੇ ਨੇ ਆਹ ਦੇਖੋ ਤੁਸੀਂ ਆਹ ਵੀ ਥੱਲੇ ਆ ਆਹ ਵੀ ਦੇਖੋ ਮੈਂ ਹੱਥ ਮਾਰ ਦਿੰਦਾ ਦੋਨੇ ਲੀਵਰ ਮੈਂ ਥੱਲੇ ਕਰਕੇ ਹੁਣ ਗੇੜਾ ਦੇ ਕੇ ਦੇਖਣ ਲੱਗਿਆਂਗਾ ਮੈਂ ਰੋਕਿਆ ਤਾਂ ਹੈ ਨਹੀਂ ਹਜੇ ਤੱਕ ਅਤੇ ਹਾਲ ਦੇਖੋ ਤੁਸੀਂ ਜਮਾਂ ਥੱਲੇ ਲਾਏ ਪਏ ਆ ਫੱਟੀ ਬਣਾਈ ਪਈ ਆ ਰੁਕ ਜਾਓ ਰੁਕ ਕੇ ਦਿਖਾਉਣਾ ਤੁਹਾਨੂੰ ਮੈਂ ਦੇਖੋ ਤੁਸੀਂ ਹੁਣ ਤਾਂ ਦੇਖੋ ਜਮਾਂ ਨਾਲ ਲਾਏ ਪਏ ਆ ਫੱਟੀ ਬਣਾਈ ਪਈ ਆ ਅਤੇ ਇਹ ਜਸਟ ਮੈਂ ਇੱਕ ਗੇੜਾ ਲਾ ਰਿਹਾ ਗਾ ਇਦੋਂ ਥੋੜ੍ਹਾ ਜਿਹਾ ਮੈਂ ਤਾਂ ਕਰ ਲੈਣੇ ਆ ਇਹਨੂੰ ਕਰ ਲੈਣਾ ਮੈਂ ਬ੍ਰੇਕ ਬ੍ਰੇਕ ਸੈੱਟ ਆ ਮੇਰੇ ਜ਼ਿਆਦਾ ਲੋਡ ਜਿਹਾ ਨਹੀਂ ਮੰਨਦਾ ਹੈਗਾ ਇੰਨੇ ਕੁ ਸੈੱਟ ਹੈਗਾ ਅਤੇ ਜੇ ਬਾਹਲਾ ਲੋਡ ਜਿਹਾ ਬਣਾਵਾਂਗੇ ਫਿਰ ਤੇਲ ਬਾਹਲਾ ਖਾ ਜਾਣਾ ਇਹਨੇ ਨਾਲੇ ਫਿਰ ਇੰਨੇ ਡੂੰਘੇ ਬਾਹਲੇ ਡੂੰਘੇ ਵੀ ਕੋਈ ਫਾਇਦਾ ਨਹੀਂ ਗਾ ਦੋਨੇ ਲੀਵਰ ਥੱਲੇ ਸੁੱਟ ਕੇ ਥੋੜ੍ਹਾ ਜਿਹਾ ਲੀਵਰ ਮੈਂ ਉੱਚਾ ਕਰ ਲਿਆ ਅਤੇ ਆਹ ਦੇਖੋ ਤੁਸੀਂ ਮੁੜ ਗਿਆ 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 ਅਤੇ ਦੇਖੋ ਤੁਸੀਂ ਵੀ ਮੁੜ ਗਿਆ ਅਤੇ ਗਾਇਸ ਮੈਂ ਬਾਬੂ ਕੇ ਆ ਗਿਆ ਟਰੈਕਟਰ ਮੈਂ ਉੱਥੇ ਲਾਤਾ ਟਰੈਕਟਰ ਪੂਰਾ ਗਰਮ ਹੋਇਆ ਜਾਣੀ ਕਿ ਗਰਮ ਜਿਹਾ ਹੈਗਾ ਇਸ ਕਰਕੇ ਹੁਣ ਠੰਡਾ ਹੋ ਲੈਣ ਦਿੰਦੇ ਹਾਂ ਅਤੇ ਬਾਕੀ ਇੱਧਰ ਆਹ ਦੇਖੋ ਤੁਸੀਂ ਆਲੂਆਂ ਦੀ ਤੋਲਾ ਤਲਾਈ ਅਤੇ ਉਸ ਤੋਂ ਬਾਅਦ ਮਤਲਬ ਟਰਾਲੀ 'ਚੋਂ ਕਿਉਂ ਲਾ ਰਹੇ ਨੇ ਕਿਉਂਕਿ ਇਹ ਕਿਤੇ ਹੋਰ ਉੱਥੋਂ ਲੈ ਕੇ ਆਏ ਹਾਂਗੇ ਅਸੀਂ ਕਿਸੇ ਹੋਰ ਖੱਤੇ 'ਚੋਂ ਅਤੇ ਉਰੇ ਇਹਦਾ ਤੋਲ ਕਰਕੇ ਉਰੇ ਰੱਖਣੇ ਹੈਗੇ ਇਹ ਤੜਕੇ ਉਰੋਂ ਗੱਡੀ ਲੋਡ ਹੋ ਜੂਗੀ ਅਤੇ ਬਾਕੀ ਬਸ ਕਰੀ ਜਾਂਦੇ ਹੈਗੇ ਕੱਚਾ ਆਲੂ ਹੈਗਾ ਇਹ ਵਾਲਾ ਬਹੁਤ ਲੇਟ ਹੋ ਗਏ ਕੱਚੇ ਆਲੂ ਨੂੰ ਕਿਉਂਕਿ ਸਾਡੇ ਇੱਧਰ ਮੀਂਹ ਬਹੁਤ ਪੈ ਗਿਆ ਸੀਗਾ ਇਸ ਕਰਕੇ ਸਾਡੀਆਂ ਜ਼ਮੀਨਾਂ ਸੁੱਕੀਆਂ ਨਹੀਂ ਗੀਆਂ ਅਤੇ ਤੁਸੀਂ ਹੁਣ ਉਹ ਦੇਖ ਸਕਦੇ ਹੋਗੇ ਆਪਾਂ ਟਰੈਕਟਰ ਅੰਦਰ ਲਾਇਆ ਜੀਏ ਗੁਰੀ ਕੇ ਘਰੇ ਅਤੇ ਬਸ ਦੇਖ ਲਓ ਤੁਸੀਂ ਮੈਂ ਇੱਕ ਵਾਰ ਸਮੋਕ ਸਿਸਟਮ ਚਲਾ ਕੇ ਦੇਖਿਆ ਜੀ ਬਾਹਲਾ ਧੂੰਆਂ ਕੱਢਦਾ ਗਾ
लो जी ट्रैक्टर तो आप गुरी के घरे ले आए ते खड़ाता ते कपड़ा है ते आप हजे नहीं पाउंदे हजे तां ओए जमी नहीं गर्म हैगा ओए थोड़ा जिहा गर्म हैगा लै है ना थोड़ा जिहा गर्म आ क्योंकि इहदे विच पैप आ यार देख लो किन्नी वधिया जगाड़ लाया सी जाने कि हुण इह लाल नहीं हुंदा हैगा इह अज किन्ना दब्बी रख्या हैगा ट्रैक्टर फिर भी सलंसर लाल नहीं होया ते बाकी ठीक आपां वधिया बनाई सीगी ते हुण ना इहदे ते मैं कहा हजे ना कपड़ा पाउण क्योंकि हजे गर्माइ च निकल लैण दिंदे आ ते सलंसर भी आ थोड़ा थोड़ा तां गर्म हैगा ही हैगा मैं कहा कपड़ा नहीं नाल चिपक जूगा ते बाकी चलो जे ठीक आ मनी घंटे कि नूं पा दी कपड़ा ठीक आ मैं कहा हो जूगा ठंडा जिहा हो जूगा ठंडा नहीं हैगा हजे ट्रैक्टर सूई थोड़ी जी गर्म ची आ गाइस हुण आपां घर नूं चलदे आ स्कूटरी खड़ी आ उत्थे ते उत्थों लै के ते फिर घर नूं पहुँच देंगे ते बाकी मैं वापस आ गया इत्थे क्यों आ गया क्योंकि है ना आपां ट्रैक्टर मगरों ट्राली कढ़ती ओह खड़ी आ ट्राली ते इधर मगर कुत्ते भौंकी जांदे आ ते ना आपां जनरेटर पा के लै के जाणा पहलां आपां नूं फोड़ कढ़ना पैणा बाहर फोड़ क्यों कढ़ना क्योंकि इहदे च आपां पाउणा तेल तेल घट आ ते फोड़ बाहर कढ़ना पैणा फोड़ बाहर कढ़ के ना फिर इहदे च तेल पाउणे आ ते फिर इधर हैगा तेल आ देख लो तुसीं उरे पिया हैगा ते फोड़ अंदर लाता इहदे मूहरे नहीं आपां तेल पा लैणा सी जे माड़ा मोटा होर मूहर नूं हुंदा होया फिर तां ट्रैक्टर च पै जू तेल देखी हुंदा मूहर नूं जगह किन्नी खासा हो जू ऐ तां तेल पै जू फिर जे आपां आ मूहर नूं कर दी ट्रैक्टर होर पै जू हां देखां इक गरम खड़ जा इत्थों इक गरम ला ला अद्धी गरम ला ला चाहे परे होई ते गाइस असीं देख रहे हांगे वी तेल पै जूगा कपड़ा देता देखो तुसी ते बस हुण ठीक आ बस इदां इहनूं मैं करदा स्टार्ट पार्किंग च खड़ा देख लो पार्किंग चो कढ लिया न्यूट्रल कर लिया ते हुण रिवर्स पाने ਮਗਰ ਜਨਰੇਟਰ ਖੜਾ ਗਾ ਇਹਨੂੰ ਆਪਾਂ ਉਰੋਂ ਐਂ ਬ੍ਰੇਕ ਦੱਬ ਕੇ ਨਾ ਐਂ ਮੋੜ ਦਾਂਗੇ ਫਿਰ ਐਂ ਮੋੜ ਕੇ ਨਾ ਇਧਰਲਾ ਬ੍ਰੇਕ ਦੱਬ ਕੇ ਨਾ ਫਿਰ ਇਹਨੂੰ ਐਂ ਰਿਵਰਸ ਪਾ ਕੇ ਨਾ ਛੋਟਾ ਵੱਡਾ ਘੇਰਾ ਛੋਟਾ ਕਰ ਲਿਆ ਐਂ ਮੋੜ ਕੇ ਨਾ ਸਿੱਧਾ ਕਰ ਲਿਆ ਹੁਣ ਆਪਾਂ ਅੰਦਰ ਲੈ ਕੇ ਚੱਲਾਂਗੇ ਇਹਨੂੰ ਚਲੋ ਜੀ ਬੰਦ ਕਰ ਦਿੰਦੇ ਹਾਂ ਇਹਨੂੰ ਉਰੀ ਥੱਲੇ ਜਗ੍ਹਾ ਹੈ ਨਹੀਂ ਇੱਧਰੋਂ ਵੀ ਨਹੀਂ ਹੈਗੀ ਇੱਧਰੋਂ ਵੀ ਨਹੀਂ ਹੈਗੀ ਮੈਨੂੰ ਟੱਪ ਕੇ ਜਾਣਾ ਪਊਗਾ ਗਾਈਜ਼ ਅਸੀਂ ਨਾ ਟਰੈਕਟਰ ਦੀ ਹੁੱਕ ਉੱਚੀ ਕਰਨ ਲੱਗੇ ਹਾਂਗੇ ਹੁੱਕ ਉੱਚੀ ਜਾਣੀ ਕਿ ਸਿਰੇ ਵਾਲੀ ਗਲੀ 'ਚ ਸੀਗੀ ਇਸ ਕਰਕੇ ਅਸੀਂ ਹੁੱਕ ਨੂੰ ਪੁੱਠੀ ਕਰਕੇ ਪਾਉਣ ਲੱਗੇ ਹਾਂ ਜਿਹਦੇ ਨਾਲ ਉੱਚੀ ਹੋ ਜੂਗੀ ਅਤੇ ਆਹ ਜਨਰੇਟਰ ਆ ਜਿਹੜਾ ਕਾਫੀ ਉੱਚਾ ਗਾ ਇੱਕ ਜਮ੍ਹਾਂ ਨਾਲ ਲਾ ਲਾ ਫਿਰ ਆਪਾਂ ਸੈੱਟ ਕਰਕੇ ਪਾ ਲੈਂਦੇ ਚੱਕੋ ਜੀ ਮੁੰਡਿਓ ਹੁੱਕ ਪੁੱਠੀ ਕਰਕੇ ਅਤੇ ਆਪਾਂ ਜਨਰੇਟਰ ਪਾ ਲਿਆ ਹੁਣ ਚੱਲਦੇ ਹਾਂ ਆਪਣੇ ਘਰੇ ਅਤੇ ਇਹਨੂੰ ਉੱਥੇ ਚੱਲ ਕੇ ਖੜਾਉਂਦੇ ਹਾਂ ਇਹ ਗੁਰੀ ਵਾਲਾ ਟਰੈਕਟਰ ਹੈਗਾ ਆਪਣੇ ਵਾਲਾ ਤਾਂ ਯਾਨੀ ਕਿ ਉਹਦੇ ਮਗਰ ਹਲ ਪਾਏ ਹੋਏ ਹੈਗੇ ਉਹ ਤਾਂ ਕੱਲ੍ਹ ਨੂੰ ਜਦੋਂ ਵਾਹੁਣਾ ਹੋਊਗਾ ਫਿਰ ਉਹਨੂੰ ਜਦੀ ਕੱਢ ਲਾਂਗੇ ਹਜੇ ਤਾਂ ਲੋੜ ਨਹੀਂ ਗੀ ਪਹੁੰਚ ਗਿਆ ਆਪਾਂ ਘਰੇ ਲਾਈਟਾਂ ਲੁੱਟਾਂ ਸਾਰੀਆਂ ਬੰਦ ਕਰਤਾ ਮੈਂ ਹੋ ਗਈਆਂ ਬੰਦ ਤਾਂ ਲਾਈਟਾਂ ਅਤੇ ਬਾਕੀ ਜਨਰੇਟਰ ਦੇਖ ਲਓ ਤੁਸੀਂ ਪਿੱਛੇ ਅਤੇ ਆਹ ਹੱਲੀਆਂ ਤੂੰ ਸੁੱਤੀ ਨਹੀਂ ਅਜੇ 10 ਵਜੇ ਪਏ ਸੌਂ ਜਾ ਅੱਛਾ ਵਲੌਗ ਐਡਿਟ ਕਰਦੀ ਹਾਂ ਦੇਖ ਲਓ ਤੁਸੀਂ ਮਿਹਨਤ ਕਰਦੇ ਹੈਗੇ ਬੰਦੇ ਸਾਰੇ ਆਪਣੇ ਅਤੇ ਬਾਕੀ ਦੇਖ ਸਕਦੇ ਤੁਸੀਂ ਜਨਰੇਟਰ ਇਹਦੇ ਉੱਤੇ ਆਪਾਂ ਤਰਪਾਲ ਤਰਪੂ ਜੀ ਪਾ ਜਾਣ ਕਿ ਤਰਪਾਲ ਤਾਂ ਕੀ ਕਰਨੀ ਆ ਸੋਰੀ ਪੱਲੀ ਪਾ ਦਿੰਦੇ ਹਾਂ ਅਤੇ ਆਪਣਾ ਮੋਟਰਸਾਈਕਲ ਦਿਖਾਉਣਾ ਤੁਹਾਨੂੰ ਮੈਂ ਦੇਖੋ ਤੁਸੀਂ ਤਿਆਰ ਹੋਇਆ ਪਿਆ ਬਸ ਟੈਂਕੀ ਟੂੰਕੀ ਤਾਂ ਟੇਪ ਟੂਪ 'ਚ ਰਹਿੰਦੀ ਹੈ ਇਹਦੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਇੰਨਾ ਕੀ ਰੱਖਦੇ ਹਾਂ ਮੀਰਾ ਤੁਹਾਨੂੰ ਵਲੌਗ ਪਸੰਦ ਆਇਆ ਹੋਊਗਾ ਫਿਰ ਡੈੱਕ ਬੰਦ ਕਰਨਾ ਰਹਿ ਗਿਆ ਸੀ ਹੋ ਗਿਆ ਡੈੱਕ ਬੰਦ ਅਤੇ ਬਾਕੀ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ ਓਕੇ ਬਾਏ ਅਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਪੋਰਟ ਕਰਦੇ ਰਹੋ ਅਤੇ ਪਿੱਛੇ ਚਾਚਾ ਵੀ ਆ ਗਿਆ ਅਤੇ ਚਾਚਾ ਕਹੂਗਾ ਤੁਹਾਨੂੰ ਟਾਟਾ ਬਾਏ ਬਾਏ ਚਾਚਾ ਕਹਿ ਦੇ ਆ ਜਾ ਬਾਏ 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 ਓਕੇ ਜੀ